अल्लाह जे तू मेरे से इतना खुश है, मैं भी तेरे से इतना ही खुश हूँ। किचन ही दस रही है कि इतने जे बर्तना की आ हालत है तो इंसाना की हालत इतने की होंगी होनी। बेशक वाह, ताडा मकान देखे इस बस्ती के अंदर जेड़ा के पूरा ही कच्चा माड़िया मोहल्ला की सोनी अल्लाह सोना कोई नहीं भाई, बेशक अल्लाह की जात। थोड़ा जा जज्बात अंदर आ जाए। कल मैं मिस्त्री ने स्पेशल किया सी कि दरख्त बचाने हैं, इन्हू पानी जो खुराक मिलती है ये भी दुआ देता, ये भी नाल ही खड़ा बल्कि दरख्त भी, तो आप सारे मिलकर अल्लाह मुरे हाथ चुके सर खालसा वास्ते दुआ मांगते हैं। बिस्मिल्लाहिर्रहमानिर्रहीम। ऐसे ऐसे लोगों दी किचना दे विच मुबीन पई जाईदा कि जिथे उठन तो दिल नहीं करदा, और बाज़ ऐसियां किचना हुंदा कि जिथे वड़न नूं दिल नहीं करदा। लेकिन रब दी कुदरत है कि रब जिथे रखे ओही समझदा साडे वास्ते बेहतर। किचन ही दस रही है कि इथे जे बर्तना दी आ हालत है ते इंसाना दी हालत इथे की हुंदी होणी। बेशक यकीनन घर जिधर भी नजर मारोगे ना सारियां दीवारां कच्चियां, एक भी मुबीन भाई घर के अंदर पक्की दीवार नहीं है। इस घर से ठीक है कच्चे आज के दौर से है घर, लेकिन सब तो अफसोस वाली गल पता कि चीज हुई है जी, आ दीवार अपने तो काफी नीचे है और नाल ही हमसाए हैं, तुसी कहलो उना दी इधर नजर और इना दी उधर नजर पे। बेशक और इस करके घर कच्चे बस्ती सेंटर बस्ती नु कहया जांदा। काफी देर हो गई इथे, हिसाब ला लो कि आपा नलका लगाया सी अल्हम्दुलिल्लाह, हले भी अपनी जड़े के नलका कायम दा कि कम से कम एक साल हो नहीं गया होना, जा 8-9 महीने कम से कम हो चुके हैं। बेशक और अल्लाह पाक दी रहमत और तौफीक दे नाल मुबीन पे अल्लाह पाक ने सानू पता नहीं चलिया, नहीं तो असीं पहले इन्हां नूं वाशरूम बना देना सी, असीं कहा कि हो सकदा इन्हां दा बन चुक्या होवे, अचानक दोबारा आन दा मौका अल्लाह ने दिता ते देखा ते वाशरूम तो बगैर ही हले जिंदगी बसर हो रही है। ते अल्हम्दुलिल्लाह अज फिर अपने मिस्त्री भाई आ गए ते अज इंशाल्लाह इत्थे वाशरूम नया बना के फिर आपां दुआ खैर करांगे, मटीरियल भी अल्हम्दुलिल्लाह बाहर पहुंच चुके। अलहमदुल्ला रबिल आलमी नोजी मुबीन भाई अलहमदुल्ला उस घर के अंदर इंटर हो रहे हैं जिथे वाशरूम का कोई नामो निशान तक नहीं सी। और घर का दरवाजा देखो किस हालत के अंदर है। जी जी दरवाजा इस हालत है तो घर किस हाल छूगा। बेशक ते लेकिन अल्लाह पाक ने माशाल्लाह वाशरूम मुबीन भाई भाई ने आज की मिस्त्री ने रीज लाती, उन्हें क्या कि मैं जड़ा दीवारा ने उत्ते नीलू है ना ये भी अलहमदुल्ला मुकम्मल यानी कि पाया गया है। जबरदस्त बड़ा माहौल बन गया जेपे अलहमदुल्ला। और फिर मजे की गल है कि वाशरूम के सीट के नाल नहाने का भी इंतजाम किया गया पूरा ही। जी हाँ जी होर सुना बुजुर्गो की हाल है, ठीक हो? अस्सलाम वालेकुम, कैसी सेहत है? नाम की अपना? सरफराज। सरफराज भाई सर तुसी काम की कर दे हो? भाईन पट्ठे दे काम करीदा सी, हुण नहीं जाने हो गए पट्ठा इटा वाला। हाँ जी सही पट्ठे दे करीदा सी काम, हुण नहीं हुंदा जाने के बच्चियां दो छोड़ियां जानियां। सही ये भी तरले तुरले नाल ही है ਰੋਜ਼ੀ ਹੈ ਜਿਹੜੀ ਬਹੁਤ ਔਖਾ ਕੰਮ ਹੋਇਆ ਕਰੋ ਜੀ ਜੀ ਸਹੀ ਸਭ ਤੋਂ ਪਹਿਲਾਂ ਆਪਾਂ ਖੁਸ਼ੀ ਦਾ ਇਜ਼ਹਾਰ ਕਰਦੇ ਹਾਂ ਕਿਦਾਂ ਵਾਸ਼ਰੂਮ ਮਾਸ਼ਾਅੱਲਾ ਬਣ ਗਿਆ, ਖੁਸ਼ੀ ਹੋਈ ਬਹੁਤ ਖੁਸ਼ੀ ਹੋਈ, ਬਹੁਤ ਦੁਆਵਾਂ ਦੇ ਰਹੇ ਭਾਈ ਜਾਨ ਖੁਸ਼ੀ ਕਾਹਦੀ ਹੋਈ ਹੈ ਅਲਹਮਦੁਲਿਲਾ ਭਾਈ। ਵਾਸ਼ਰੂਮ ਦੀ ਆ ਬੱਚੇ ਬਾਹਰ ਜਾਂਦੇ ਸੀ ਜ਼ਿਮੀਦਾਰ ਝਿੜਕਦੇ ਸੀ ਸਹੀ ਮਾਰਦੇ ਸੀ ਤੇ ਬੜੀਆਂ ਦੁਆਵਾਂ ਦੇ ਰਹੇ ਭਾਈ ਜਾਨ, ਭਾਈ ਖਾਲਦ ਹੋਣਾ ਵਾਸਤੇ ਵੀ ਬਹੁਤ ਦੁਆ ਕਰਦੇ ਜਿਨ੍ਹਾਂ ਅਲਹਮਦੁਲਿਲਾ ਇਹ ਮਾਰਿਆ ਮੁਹੱਲੇ ਦੀ ਸੋੜੀ ਅੱਲਾ ਸੋਨਾ ਹੈ ਬੇਸ਼ੱਕ ਅੱਲਾ ਦੀ ਜ਼ਾਤ। ਥੋੜਾ ਜਿਹਾ ਜਜ਼ਬਾਤ ਅੰਦਰ ਆ ਜਾਂਦਾ ਹੁੰਦਾ ਜਦੋਂ ਫਿਰ ਜ਼ਿੰਦਗੀ ਦੇ ਅੰਦਰ ਪਰੇਸ਼ਾਨੀ ਕਿਸ ਚੀਜ਼ ਦੀ ਆ? ਪਰੇਸ਼ਾਨੀ ਭਾਈ ਹੁਣ ਬੇਰੋਜ਼ਗਾਰ ਹੋਏ ਖੜੇ ਆ। ਸਹੀ ਪੱਠੇ ਦਾ ਕੰਮ ਹੁੰਦਾ ਨਹੀਂ ਆ। ਜੀ ਜੀ ਪਿੰਨ ਤੁਹਾਨੂੰ ਕੀ ਇਹਨਾਂ ਕੇ ਕੰਮ ਕਰਕੇ ਦਿੱਤਾ ਜਾਵੇ ਕਿ ਜਿਹੜਾ ਤੁਸੀਂ ਇਨਸਾਨੀ ਨਾ ਮਿਲ ਜਾਵੇ? ਚਲੋ ਮੈਂ ਆਪਣਾ ਬੱਚਿਆਂ ਦੀ ਰੋਜ਼ੀ ਤੋੜ ਲਵਾਂ। ਸਹੀ ਇਹ ਕਹਿਣ ਦਾ ਮਤਲਬ ਹੈ ਜੇ ਪਿੰਨ ਦਾ ਕਿ ਕੋਈ ਮਾੜੀ ਮੋਟੀ ਰੇੜੀ ਹੋਵੇ ਨਾ ਤੇ ਤਾਂ ਕਿ ਪਿੰਡ 'ਚ ਫਿਰ ਨਾਲ ਹੀ ਤਾਂ ਪਿੰਡ ਆ ਸਾਰਾ ਵੱਡਾ। ਜੀ ਜੀ ਤੇ ਉਹ ਆਪਣਾ ਫਿਰ ਰੋਜ਼ਗਾਰ ਚਲਾਉਣਾ ਸ਼ੁਰੂ ਕਰ ਦਿਓ। ਅੱਛਾ ਭਈ ਇਹਨੂੰ ਵਾਹਦ ਤੁਹਾਡਾ ਮਕਾਨ ਦੇਖਿਆ ਇਸ ਬਸਤੀ ਦੇ ਅੰਦਰ ਜਿਹੜਾ ਕਿ ਪੂਰਾ ਹੀ ਕੱਚਾ ਵਾ, ਕੀ ਗੱਲ ਲੈ ਕੇ ਬੱਚਾ ਹੈ ਕੋ ਨਹੀਂ, ਬੱਚੀਆਂ ਛੋਟੀਆਂ ਛੋਟੀਆਂ? ਅੱਛਾ ਸਾਨੂੰ ਪਤਾ ਚੱਲਿਆ ਸੀ ਅੱਗ ਲੱਗੀ ਆ, ਉਹ ਆਪਣਾ ਘਰ ਸੀ ਜਾਂ ਕਿਸੇ ਹੋਰ ਦਾ? ਮੇਰਾ ਆਪਣਾ ਹੀ ਸੀਗਾ। ਘਰ ਵੀ ਆਹੀ ਹੈ? ਹਾਂ ਜੀ ਸਹੀ। ਅੱਗ ਲੱਗੀ ਕਿਸ ਤਰ੍ਹਾਂ ਸੀ? ਭਾਈ ਜਾਨ ਇੱਥੇ ਬੱਚੀਆਂ ਹਸਪਤਾਲ ਸੀ, ਅਸੀਂ ਹਸਪਤਾਲ ਸੀ। ਸਹੀ ਉਹ ਇੱਥੇ ਚੁੱਲ੍ਹੇ 'ਚ ਅੱਗ ਬਾਲੀ ਤੇ ਹਨੇਰੀ ਬਾਹ ਚੱਲੀ, ਪਰਦਾ ਇੱਦਾਂ ਹੀ ਲਮਕਦਾ ਸੀਗਾ। ਸਹੀ ਉਹ ਪਰਦੇ ਨੂੰ ਅੱਗ ਪਈ ਸੜ ਗਿਆ, ਫਿਰ ਪਿੰਡ 'ਚ ਨਾ ਦੋ ਤਿੰਨ ਵਾਰੀ ਲਾਲ ਜੁਮਿਆਂ ਦੇ ਕਰਾ ਕਰਾ ਕੇ ਸਹੀ ਪਿੰਡ ਵਾਲਿਆਂ ਨੇ ਭਜਨ ਪਾ ਕੇ। ਜੇ ਭੀ ਇੱਕ ਵਾਰੀ ਨਾ ਹਜ਼ਰਤ ਈਸਾ ਅਲੈਹ ਸਲਾਮ ਗੁਜ਼ਰ ਰਹੇ ਰਸਤੇ ਅੰਦਰ ਜਾ ਰਹੇ, ਉੱਥੇ ਆ ਗਈ ਬਾਰਿਸ਼। ਜੀ ਜੀ ਬਾਰਿਸ਼ ਆਈ, ਲੂਮੜੀ ਭੱਜ ਕੇ ਆਪਣੇ ਘਰ ਖੁੱਡੇ ਜਾਏ ਦੇ ਅੰਦਰ ਵੜ ਗਈ। ਦਿਲ 'ਚ ਖਿਆਲ ਆਇਆ ਕਿ ਈਸਾ ਤੇਰੇ ਕੋਲ ਆਪਣਾ ਘਰ ਵੀ ਨਹੀਂ ਹੈਗਾ ਕਿ ਤੂੰ ਬਾਰਿਸ਼ ਦੇ ਅੰਦਰ ਵੀ ਇੱਦਾਂ ਹੀ ਭਿੱਜ ਤੋਂ ਜਰਿਆ ਵਾ, ਜਾ ਕੇ ਦਰਖਤ ਥੱਲੇ ਲੁੱਕ ਗਏ। ਜਦੋਂ ਦਰਖਤ ਥੱਲੇ ਲੁੱਕ ਕੇ ਪਾਣੀ ਪਰਵਾਉਂਦਾ ਗਿਆ ਤੇ ਦਿਲ 'ਚ ਕਾਫੀ ਜ਼ਿਆਦਾ ਉਹ ਆ ਜਾਂਦਾ ਨਾ ਕਿ ਮੈਂ ਇੰਨੇ ਗੁਰਬਤ ਹਾਲਾਤ ਅੰਦਰ ਰਹਿ ਰਿਹਾ, ਲੇਕਿਨ ਉਹ ਲੂੰਬੜੀ ਕੋਲ ਵੀ ਆਪਣਾ ਘਰ ਹੈਗਾ, ਮੇਰੇ ਕੋਲ ਘਰ ਵੀ ਨਹੀਂ। ਅੱਲਾਹ ਪਾਕ ਨੇ ਫੌਰਨ ਉਹਨਾਂ ਦੇ ਕਲਮ ਨੂੰ ਜਾਣ ਕੇ ਨਾ
ਉਹਨਾਂ ਦੇ ਦਿਲ ਦੀ ਕਿਫੀਅਤ ਨੂੰ ਜਾਣ ਕੇ ਜੰਨਤ ਅੰਦਰ ਉਹਨਾਂ ਦਾ ਘਰ ਮੰਜ਼ਰ ਦਿਖਾ ਦਿੱਤਾ ਹਜ਼ਰਤ ਈਸਾ ਅਲੈਹਿ ਸਲਾਮ। ਹਜ਼ਰਤ ਈਸਾ ਅਲੈਹਿ ਸਲਾਮ ਨੂੰ ਅੱਲਾਹ ਪਾਕ ਕਹਿੰਦੇ ਕਿ ਈਸਾ ਅਗਰ ਤੈਨੂੰ ਸਾਡੇ ਨਾਲੋਂ ਜ਼ਿਆਦਾ ਘਰ ਪਸੰਦ ਆ ਤਾਂ ਤੇਰੇ ਘਰਾਂ ਲੈਨਾ ਲਾ ਦਾਂਗੇ, ਜਿੱਦਾਂ ਦੇ ਤੂੰ ਘਰ ਕਹੋਗਾ ਉਦਾਂ ਦੇ ਬਣਾ ਦਾਂਗੇ। ਲੇਕਿਨ ਈਸਾ ਮੈਨੂੰ ਤੇਰੇ ਕਲੰਦਰ ਵਾਲਾ ਅੰਦਾਜ਼ ਜਿਹੜਾ ਬੜਾ ਪਿਆਰਾ ਲੱਗਦਾ, ਤੈਨੂੰ ਦਰਵੇਸ਼ੀ ਵਾਲਾ ਜਿਹੜਾ ਤੂੰ ਲਬਾਦਾ ਓੜਿਆ ਹੋਇਆ ਨਾ ਉਸ ਦਰਵੇਸ਼ੀ ਦੇ ਅੰਦਰ, ਉਹ ਇਹ ਮੈਨੂੰ ਜ਼ਿਆਦਾ ਪਿਆਰਾ ਲੱਗਦਾ। ਹਜ਼ਰਤ ਈਸਾ ਨੇ ਕਿਹਾ ਕਿ ਅੱਲਾਹ ਜੇ ਤੂੰ ਮੇਰੇ ਤੇ ਇੱਦਾਂ ਖੁਸ਼ ਹੈ, ਮੈਂ ਵੀ ਤੇਰੇ ਤੇ ਹੀ ਖੁਸ਼ ਹਾਂ, ਮੈਂ ਇਸੇ ਹਾਲ 'ਚ ਮੈਨੂੰ ਰੱਖਾਂ। ਅਲਹਮਦੁਲਿਲਾ। ਅੱਛਾ ਭਈਆ ਨਾ ਮਾਸ਼ਾਅੱਲਾ ਬੜੀ ਖੁਸ਼ੀ ਹੋਈ ਸੀ, ਕੱਲ ਮੈਂ ਮਿਸਤਰੀ ਨੂੰ ਸਪੈਸ਼ਲ ਕਿਹਾ ਸੀਗਾ ਦਰਖਤ ਬਚਾਣੇ ਆ ਉਸ ਹਿਸਾਬ ਨਾਲ ਡਿਜ਼ਾਈਨਿੰਗ ਕਰਨੀ, ਤੇ ਇਹ ਵੈਸੇ ਦਰਖਤ ਕਿਸ ਚੀਜ਼ ਦਾ ਬਾਈ? ਇਹ ਭਾਜੀ ਜਾਮਣਾ, ਜਾਮਣਾ ਦਾ। ਸਹੀ, ਆ ਜਿਹੜਾ ਕਹਦਾ ਬਾਈ ਇਹ ਤੂਤ ਹੈ ਜੀ, ਸ਼ਤੂਤ। ਇਹ ਜਿਮ ਬੜੀ ਗੱਲ ਆ ਕਿ ਮੁਬੀਨ ਭਾਈ ਫਲਦਾਰ ਇੱਕ ਤਾਂ ਦਰਖਤ ਲੱਗੇ ਆ, ਔਰ ਦਰਖਤ ਲਗਾਉਣਾ ਹਮਾਰੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਸੁਨਨਤ ਵੀ ਆ। ਸੁਨਨਤ ਹੈ, ਇਹਨੂੰ ਪਾਣੀ ਜਦੋਂ ਖੁਰਾਕ ਮਿਲਦੀ ਇਹ ਵੀ ਦੁਆ ਦਿੰਦਾ ਸੀ ਤੇ ਬੇਸ਼ੱਕ ਸਹੀ ਬਾਤ। ਤੇ ਹੁਣ ਆਪੇ ਇਹ ਵੀ ਨਾਲ ਹੀ ਖੜਾ, ਬਲਕਿ ਦਰਖਤ ਵੀ, ਤੇ ਆਪਾਂ ਸਾਰੇ ਮਿਲ ਕੇ ਅੱਲਾਹ ਮੁਰੇ ਹੱਥ ਚੁੱਕੇ ਸਰ ਖਾਲਸਾ ਵਾਸਤੇ ਦੁਆ ਮੰਗਦੇ ਆ ਇਨਸ਼ਾਅੱਲਾ। ਮੁਬੀਨ ਭਾਈ ਅਲਹਮਦੁਲਿਲਾ ਮਿਹਰਬਾਨੀ, ਹਾਂ ਖਸੂਸੀ ਤੌਰ ਤੇ ਭਾਈ ਨੇ ਆਪਣੇ ਬੱਚਿਆਂ ਕੋਲੋਂ ਵੀ ਕਰਵਾਇਆ, ਮਿਹਰਬਾਨੀ ਭਾਈ ਖਾਲਦ ਹੋਣਾ ਦੀ ਜਿਨ੍ਹਾਂ ਨੇ ਸਾਨੂੰ ਤੋਹਫਾ ਸਰ ਮੁਹੰਮਦ ਖਾਲਦ ਐਂਡ ਫੈਮਿਲੀ ਦੀ ਤਰਫੋਂ ਇਸ ਫੈਮਿਲੀ ਨੂੰ ਦਿੱਤਾ ਗਿਆ ਆਪਣੀ ਬਾਰਗਾਹ ਕਬੂਲ ਫਰਮਾ, ਮੌਲਾ ਨੇਮੁਲ ਬਦਲ ਸਰ ਮੁਹੰਮਦ ਖਾਲਦ ਐਂਡ ਫੈਮਿਲੀ ਤੇ ਆਪਣੀਆਂ ਖਾਸ ਰਹਿਮਤਾਂ ਨਾਜ਼ਲ ਫਰਮਾ, ਮੌਲਾ ਸਰ ਮੁਹੰਮਦ ਖਾਲਦ ਐਂਡ ਫੈਮਿਲੀ ਨੂੰ ਸਿਹਤ ਵਾਲੀ ਇਮਾਨ ਵਾਲੀ ਲੰਬੀ ਜ਼ਿੰਦਗੀ ਦਾ ਫਰਮਾ। ਮੌਲਾ ਤੇਰੀ ਮਖਲੂਕ ਦਾ ਸੋਚਦੇ ਨੇ, ਮੌਲਾ ਤੂੰ ਗੈਬੀ ਮਦਦ ਦੇ ਨਾਲ ਸਰ ਖਾਲਦ ਨੂੰ ਇੰਨਾ ਰਿਜ਼ਕ ਦੇ ਕੇ ਸਾਰੀ ਜ਼ਿੰਦਗੀ ਤੇਰੀ ਮਖਲੂਕ ਦੀ ਖਿਦਮਤ ਕਰਦੇ ਰਹੇ, ਔਰ ਮੌਲਾ ਇਸ ਘਰ ਦੇ ਅੰਦਰ ਵੀ ਆਪਣੀਆਂ ਰਹਿਮਤਾਂ ਨਾਜ਼ਲ ਫਰਮਾ। ਵਸੱਲੱਲਾਹੁ ਤਾਲਾ ਅਲਾ ਮੇਹਰਬਾਨੀ ਭਾਈ ਖਾਲਦ ਹੋਣਾ ਦੀ ਬੜੀ ਬੜੀ ਮਿਹਰਬਾਨੀ। ਆਮੀਨ ਆਮੀਨ ਆਮੀਨ।